السلام علیکم جی، سب دوستوں کا کی حال چال ہے؟ سب ٹھیک ٹھاک ہو، خیریت دے نال ہو؟ سب دوستوں نو ہمیشہ ہی اسی کوشش کری دی ہے کہ کسی نہ کسی اچھے استاد دے نال ملاقات کرائیے، کوئی نہ کوئی تاریخی کبوتر پروری دے حوالے نہ کوئی نہ کوئی سبق آمیز گلاں جڑیاں نے شوقین بھراواں دے زیر نظر کریے۔ تے اج پھر اسی موجود ہاں شہر فیصل آباد دے کبوتر پروری دے وچ، ایک بہت بڑا نام جناب استاد چودھری قمر زمان اوان صاحب دے کول، تے وہ اپنے نیل دمبے کبوتراں دے بارے کچھ اظہار خیال کر رہے سی، تے میں کہا کہ کیونکہ انہاں دے منہ نکلی ہوئی جڑی بھی گل ہے وہ ایک تاریخ دا حصہ بن چکی ہوندی ہے، اور انہاں دا گزریا ہویا وقت ساڈے فیصل آباد دی کبوتر پروری دی ایک تاریخ ہے، تے میں کہا کوئی نالج والیاں اور کوئی چند دلچسپ گلاں چوئی صاحب دے نال جڑیاں ساڈیاں ہوندیاں نے وہ تہاڈے نال بھی شیئر کریے، تے تہاڈی ملاقات کرانے ہیں جناب استاد چودھری قمر زمان اوان صاحب نال۔ السلام علیکم چوئی صاحب۔ السلام، کیا حال ہے چوئی صاحب؟ ٹھیک ٹھاک ہو؟ خیر فرسٹ کلاس، ٹھیک ٹھاک، چلو شکر ہے۔ تے چوئی صاحب، بہت ساری بریڈاں دے حوالے نال گل کر رہے سی اسی، اج کل تانوں پتہ ٹیڈی، اک مگر، فیروز پوری یا اس طرح مختلف بریڈاں جڑیاں نے وہ مارکیٹ دے وچ موجود نے۔ فیصل آباد دے وچ تہاڈی نظر دے وچ جڑے فیصل آبادی کبوتر ہوئے نے وہ کیڑے ہوئے نے؟ فیصل آباد جڑے کبوتر اج تو 50 سال پہلے ہوئے نے وہ ہوئے نے میرے استاد نصیب دے۔ اچھا جی، میرے استاد نصیب دے کبوتر لاجواب اور بے مثال کبوتر سن۔ اچھا جی، مگر انہوں کا تعلق سیالکوٹ پسرور نال سی۔ اچھا، میرے استاد محترم دے جڑے استاد عبداللہ گارڈ سن۔ اچھا جی، اس زمانے چ ریلوے دے گارڈ سن اور بہت بڑے استاد سن۔ اچھا جی، جدو وہ اس دنیا تو جا رہے سن تو انہوں نے 8 جوڑے میرے استاد نو دتے سن، شیخ نصیب صاحب نے۔ اچھا جی، انہاں کبوتر نے بڑا نام پایا، اور ساری دہائی دے وچ تاں میں چونکہ تفلے مکتب سن جی، نہ ایڈی شناخت سی، نہ ایڈی پرکھ سی، اور نہ ایڈا زیادہ شوق ہی سی، مگر وہ کبوتر جب تک بھی میرے استاد کو رہے جی، بہت لمبیا پرواز اور انتہا دے ذہین تے سمجھدار سنیاں واپسیاں بڑیاں سن۔ اچھا، انہاں دا نقشہ کی سی چوری صاحب؟ وہ کبوتر کل سرے سن، کل دمبے سن، تے جنہاں وچوں کوئی چھت والے تے موتیاں والے جوں سرے سی، موتیاں والے سن۔ اکھاں چوری صاحب انہاں دیاں اکھاں جڑیاں سی وہ سادیاں اکھاں سن، وہ اکھاں ایڈیاں میڑیاں یا نسی ہیگیاں، سادیاں اکھاں دے کبوتر سن وہ، مگر بڑے خوبصورت کبوتر سن۔ اچھا جی، مگر سی وہ سیالکوٹ دے۔ اچھا جی، میرے کبوتر جڑے نے جدو میں شوق شروع کیتا 1967 دی گل ہے، وہ کبوتر مینوں انہاں دے دتے۔ اچھا جی، بہرحال میرے کو کبوتر ہے، تو اس دے بعد پھر دوسری جڑی کبوتر پر بھی اتنے آئی آ، وہ چودھری صدیق ساڈے کہتا گھر والے سن، میرے بھائی سن، دوست سن جی، انہاں دے کول ایک جوڑا لگا سی نیل دمبے کبوتراں دا جی، اور اس ایک جوڑے نے ایسا ریکارڈ بیٹ کیتا بھی اج انہاں نوں 50-60-70 سال ہو چلے نے۔ اچھا، وہ کبوتر بدستور مسلسل نہ تا اپنا رنگ چھڈ رہے نے، اچھا، اور نہ اپنا کردار اور کریکٹر جڑا چھڈ رہے نے۔ تو سب سنن دے وچ آیا ہے کہ چودھری صدیق صاحب نے لاہور بھی کوئی بازی کھیڈی سی؟ کھیڈی سی، کنہاں دے نال کھیڈی سی، اودی تھوڑی ہسٹری دسو دوستاں۔ وہ بازی سی ساڈی حکیم شہزادہ گولڈ میڈلسٹ انہاں دے نال۔ اچھا، اس سن 1973-74 دی گل ہے۔ اچھا جی، انہاں چیلنج کیتا سی فیصل آباد نو 79 والے حسن ہونا نو۔ اچھا جی، انہاں نے تو جواب اوہدا نہ دتا۔ اچھا، کیونکہ چودھری صدیق تے میں اک کالب اک جان سا۔ اچھا جی، چودھری صاحب نے میں نہ گل کیتی بھی لاہوروں چیلنج آیا جی، اسی اس چیلنج نو قبول کیتا، اور میر غلام رسول جی بینک مینیجر ہوندے سن وہ۔ اچھا جی، اسی انہاں نو پیغام دیتا بھی لاہور اتھے کٹھا کر لو، اسی آندے پے سانو چیلنج قبول ہے۔ اچھا جی، لہذا اتھے گئے ہیں، تو ساڈی انہاں 19 جیٹ دیاں 11 بادیاں لگیاں۔ ٹھیک ہے، 10 بادیاں ساڈیاں اڑیاں، جہدے وچوں ایک پہلی بادی انہاں نے ایک منٹ دے ساتھوں پھڑی سی۔ اچھا، اس تو 9 بادیاں دے وچ اسی ایک نیا ریکارڈ پیدا کیتا سی جیٹیاں دے وچ۔ اچھا، پھر اسی انہاں بادیاں دی جی لسٹاں جڑیاں نے وہ بنا کے ڈپلیکیٹ دا لاہور شہر چ پٹیاں سن۔ اچھا جی، اس تو بعد پھر ساڈی
ਸਰ ਕਿੰਨੀ ਲੀਡ ਦੇ ਨਾਲ ਫੈਸਲਾਬਾਦ ਦੇ ਕਬੂਤਰ ਵਿਨਰ ਬੈਠੇ? ਪਹਿਲਾ ਜਿਹੜਾ ਕਬੂਤਰ ਸੀ ਉਹ ਜੇਵੜ ਦੇ ਵਿੱਚ ਜਦੋਂ ਕਿ ਇੰਤਹਾ ਦੀ ਗਰਮੀ ਸੀ ਔਰ ਉਦੋਂ ਹਾਰਡਵੇ ਬੜੀ ਹੁੰਦੀ ਸੀ, ਡੇਢ ਵਜੇ ਪਹਿਲਾਂ ਹੀ ਸ਼ੁਰੂ ਹੁੰਦਾ ਤੇ ਤਿੰਨ ਤਿੰਨ ਚਾਰ ਵਜੇ ਸਾਡੇ ਬਹਿੰਦੇ ਸਨ। ਕੋਈ ਟੈਂਪਰੇਚਰ ਯਾਦ ਹੈ ਚੋਰੀ ਸਾਹਿਬ, ਕੋਈ ਆਈਡੀਆ? ਉਸ ਵਕਤ ਬਹੁਤ ਜ਼ਿਆਦਾ, ਲੇਕਿਨ ਟੈਂਪਰੇਚਰ ਦੀ ਗੱਲ ਨਹੀਂ ਸੀ ਉਦੋਂ ਹੁੰਦੀ, ਉਦੋਂ ਜ਼ਿਆਦਾ ਗੱਲ ਹੁੰਦੀ ਵੀ ਨਵੀਂ ਜਿਹੜੀ ਹਵਾ ਦੇ ਵਿੱਚ ਜੀ ਉਹਦੀ ਮਿਕਦਾਰ ਕਿੰਨੀ ਆ। ਅੱਛਾ, ਟੈਂਪਰੇਚਰ ਨਾਲ ਕਬੂਤਰ ਨੂੰ ਫਰਕ ਨਹੀਂ ਪੈਂਦਾ, ਕਬੂਤਰ ਨੂੰ ਫਰਕ ਪੈਂਦਾ ਹੈਗਾ ਨਵੀਂ ਦੇ ਨਾਲ। ਅਗਰ ਹਵਾ ਦੇ ਵਿੱਚ ਨਵੀਂ ਜ਼ਿਆਦਾ ਜੀ, ਗਰਮੀ ਜਿੰਨੀ ਮਰਜ਼ੀ ਹੋਵੇ ਜੀ, ਕਬੂਤਰ ਉਹਨੀ ਉਡਾਰ ਲੰਬੀ ਕਰਦਾ। ਅਗਰ ਹਵਾ ਦੇ ਵਿੱਚ ਨਵੀਂ ਘੱਟ ਜਾਏ ਜੀ, ਤਾਂ ਟੈਂਪਰੇਚਰ ਭਾਵੇਂ ਜਿੰਨਾ ਮਰਜ਼ੀ ਵੀ ਹੋਵੇ ਤਾਂ ਕਬੂਤਰ ਇੰਨੀ ਲੰਬੀ ਪ੍ਰਵਾਸ ਨਹੀਂ ਕਰਦਾ, ਬਲਕਿ ਹਾਰਡਵੇਅਰ ਦੀ ਸ਼ਕਲ ਦੇ ਵਿੱਚ ਕਬੂਤਰ ਸਾਇਆ ਹੋ ਜਾਂਦੇ, ਉਹ ਬਹਿੰਦੇ ਹੀ ਨਹੀਂ। ਉਸ ਦੌਰ ਦੇ ਵਿੱਚ ਕਿਉਂਕਿ ਬਹੁਤ ਸਖ਼ਤ ਗਰਮੀ ਹੁੰਦੀ ਸੀ, ਮੌਸਮ ਇੰਤਹਾਈ ਸਖ਼ਤ ਹੁੰਦਾ ਸੀ, ਮੌਸਮ ਆਸਮਾਨ ਤੱਕ ਗੁਰਦੋ ਗਵਾਰ ਹੁੰਦੀ ਉਸ ਜ਼ਮਾਨੇ ਦੇ ਵਿੱਚ। ਅੱਛਾ ਜੀ। ਔਰ ਇੰਤਹਾ ਦੀ ਗਰਮੀ ਦੇ ਵਿੱਚ ਕਬੂਤਰਾਂ ਦਾ ਆਸਮਾਨ ਚ ਵੜਨਾ ਔਰ ਉੱਥੋਂ ਨਿਕਲਣਾ ਦਾ ਆਜਾ ਕਰਨਾ, ਇਹ ਇੱਕ ਬਹੁਤ ਬੜੇ ਕਰੈਕਟਰ ਕਿਰਦਾਰ ਦੀ ਬਾਤ ਸੀ। ਬੜੀ ਗੱਲ। ਉਹ ਜਿਹੜੇ ਨੀਲ ਦੇ ਵਿੱਚ ਕਬੂਤਰ ਸੀ ਉਹ ਇੱਕੋ ਜੋੜਿਆ ਸਿਰ ਤੇ ਲਾ ਕੇ ਉਹ ਸਾਰੇ ਕਬੂਤਰ ਬਣਾਏ ਸਨ, ਕਿਸੇ ਕਿਸਮ ਦਾ ਉਹ ਚਕਰਾਸ ਨਹੀਂ ਪਾਇਆ ਨੀਲ ਦੁੰਬੇ ਕਬੂਤਰ ਨੀਲ ਦੁੰਬਿਆਂ ਦੇ। ਅੱਛਾ ਜੀ। ਔਰ ਅਲਹਮਦੁਲਿਲਾ ਆਪਣੀ ਤਾਰੀਖ ਦੇ ਵਿੱਚ ਉਹਨਾਂ ਨੇ ਬੇਮਿਸਾਲ ਪ੍ਰਵਾਜ਼ਾਂ ਦੇ ਕੇ ਇੱਕ ਰਿਕਾਰਡ ਕਾਇਮ ਕੀਤਾ। ਅੱਛਾ। ਫਿਰ ਚੌਧਰੀ ਸਦੀਕ ਸਾਹਿਬ ਕਿਉਂਕਿ ਉਮਰ ਸੀਧਾ ਹੋ ਗਏ ਸਨ ਜੀ, ਤੇ ਫਿਰ ਉਹ ਕਬੂਤਰ ਜਿਹੜੇ ਸੀ ਉਹਨਾਂ ਨੇ ਮੇਰੇ ਵੱਲ ਭੇਜ ਦਿੱਤੇ। ਮੈਨੂੰ ਬੜਾ ਸ਼ੌਕ ਸੀ, ਮੇਰੇ ਕੋਲ ਆਏ ਨੇ ਤੇ ਮੈਂ ਉਹਨਾਂ ਦੀ ਬੜੀ ਹਿਫਾਜ਼ਤ ਕੀਤੀ, ਬੜਾ ਨੁਕਸਾਨ ਉਹਦੇ ਰੱਖਿਆ, ਕਿਉਂਕਿ ਮੈਂ ਬਜ਼ਾਤੇ ਖੁਦ ਅਜੇ ਤਾਲਬ ਇਲਮ ਵੀ ਸਾਂ, ਤਾਂ ਮੈਂ ਪਾਕਿਸਤਾਨ ਦਾ ਖਿਲਾੜੀ ਬਣ ਗਿਆ ਉਸ ਜ਼ਮਾਨੇ ਵਿੱਚ, ਮੈਂ ਇੰਟਰਨੈਸ਼ਨਲ ਬਣਾਇਆ ਫੁੱਟਬਾਲ ਦਾ 1964-5-6-7 ਚ। ਅੱਛਾ। ਮੈਂ ਕਾਲਜ ਦਾ ਸਟੂਡੈਂਟ ਸਾਂ ਜੀ, ਤੇ 1967-17 ਦਸੰਬਰ ਚ ਮੇਰੇ ਗੁਡਰੇ ਦੇ ਚੋਟ ਲੱਗੀ, ਬਰਮਾ ਰੰਗੂਨ ਏਸ਼ੀਆ ਚ ਇੰਡੀਆ ਦੇ ਖਿਲਾਫ ਹੀ ਖੇਡਦੇ। ਅੱਛਾ ਜੀ। ਉਹਦੇ ਬਾਅਦ ਮੈਂ ਆਪਣੇ ਗੋਡੇ ਦਾ ਇਲਾਜ ਵੀ ਕਰਦਾ ਰਿਹਾ, ਗੋਡਾ ਤਾਂ ਮੇਰਾ ਠੀਕ ਕੋਈ ਨਾ ਹੋਇਆ, ਮਗਰ ਕਬੂਤਰਬਾਜ਼ੀ ਪੱਕੀ ਹੋ ਗਈ, ਠੀਕ ਹੋ ਗਿਆ। ਬਸ ਉਦੋਂ ਤੋਂ ਲੱਗ ਕੇ ਅੱਜ ਤੱਕ ਫਿਰ ਕਬੂਤਰਬਾਜ਼ੀ ਜਿਹੜੀ ਆ ਨਾ ਇਹਨੂੰ ਬਸ ਆਵਾਜ਼ਾਂ ਸਮਝ ਕੇ ਕੀਤਾ। ਮਾਸ਼ਾ। ਕਿਉਂਕਿ ਮੈਂ ਬਜ਼ਾਤੇ ਖੁਦ ਇੱਕ ਸਪੋਰਟਸਮੈਨ ਸਾਂ, ਖਿਲਾੜੀ ਸਾਂ, ਔਰ ਸਪੋਰਟਸਮੈਨ ਸਪਿਰਿਟ ਮੇਰੇ ਕੋਲ ਕੁੱਟ ਕੁੱਟ ਭਰੀ ਸੀ ਜੀ, ਤੇ ਮੈਂ ਵੀ ਇਹੀ ਚਾਹੁੰਦਾ ਸੀ ਵੀ ਜਿੱਦਾਂ ਮੇਰੇ ਸੀਨੇ ਤੇ ਮੇਰੇ ਵਤਨ ਦਾ ਸਬਦ ਹਲਾਲੀ ਪਰਚਮ ਲਹਿਰਾਉਂਦਾ, ਮੇਰੇ ਕਬੂਤਰਾਂ ਦਾ ਵੀ ਇੱਦਾਂ ਲਹਿਰਾਉਣਾ ਚਾਹੀਦਾ। ਅੱਛਾ ਚੌਧਰੀ ਸਾਹਿਬ, ਇੱਕ ਮੇਰਾ ਛੋਟਾ ਜਿਹਾ ਸਵਾਲ ਹੈ ਕਿ ਬਹੁਤ ਸਾਰੀਆਂ ਬਰੀਡਾਂ ਨੇ ਪਾਕਿਸਤਾਨ ਦੇ ਵਿੱਚ, ਲਾਲ ਮੋਤੀਆਂ ਵਾਲੇ ਚੂਹੇ, ਫਰਾਂਸੀ ਬਟੇਰੇ, ਅਲੀ ਵਾਲੇ ਟੈਡੀ, ਕਮੱਗਰ, ਗੋਲਡਨ, ਰਾਮਪੁਰੀ, ਫਲਾਂ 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 ਫਲਾਂ, ਸਿਰਫ ਨੀਲ ਦੁੰਬੇ ਕਬੂਤਰਾਂ ਨੂੰ ਹੀ ਕਿਉਂ ਤੁਸੀਂ ਆਪਣੇ ਨਾਂ ਨਾਲ ਅਟੈਚ ਕੀਤਾ? ਮੈਂ ਉਹਦੀ ਗੁਜ਼ਾਰਿਸ਼ ਕਰਨਾ ਤੁਹਾਡੇ ਕੋਲ ਵੀ ਅਸਲ ਕਬੂਤਰਾਂ ਦਾ ਜੇ ਦੇਖੀਏ ਨਾ ਤਾਂ ਸਭ ਤੋਂ ਜ਼ਿਆਦਾ ਅੱਛੇ ਕਬੂਤਰ ਸਿਆਲਕੋਟ ਦੇ ਮੋਤੀਆਂ ਵਾਲੇ ਹੁੰਦੇ ਸੀ। ਅੱਛਾ ਜੀ। ਸ਼ੇਖ ਵਾਲੇ ਕਬੂਤਰ ਬੜੇ ਕਮਾਲ ਹੁੰਦੇ ਸਨ, ਕਾਲੇ ਮੂੰਹ ਵਾਲੇ ਬੜੇ ਅੱਛੇ ਹੁੰਦੇ ਸੀ, ਬਟੇਰੇ ਬਹੁਤ ਕਮਾਲ ਦੇ ਹੁੰਦੇ ਸਨ, ਅਲੀ ਵਾਲੇ ਲਾਜਵਾਬ ਕਬੂਤਰ ਹੁੰਦੇ ਸਨ, ਲੇਕਿਨ ਰੱਖੇ ਦੇ ਤੁਸੀਂ ਨਹੀਂ, ਬਹੁਤ ਅੱਛੇ ਹੁੰਦੇ ਸੀ ਉਸ ਜ਼ਮਾਨੇ ਚ। ਸਾਡੇ ਦੋਸਤ ਸਦੀਕੀ ਸਾਹਿਬ ਹੁੰਦੇ ਸਨ, ਉਸਤਾਦ ਰਜ਼ਾਕ ਹੁੰਦਾ ਸੀ, ਉਸਤਾਦ ਰਜ਼ਾਕ ਦਾ ਵੱਡਾ ਭਾਈ ਹੁੰਦਾ ਸੀ ਇੱਕ ਸਦਰ ਦੀ। ਅੱਛਾ ਜੀ। ਉਹ ਮੇਰੇ ਉਸਤਾਦ ਦੇ ਉਸਤਾਦ ਅਬਦੁੱਲਾ ਗਾਲ ਦੇ ਕਬੂਤਰਾਂ ਨੂੰ ਦਾਣੇ ਪਾਣੀ ਕਰਦੇ ਹੁੰਦੇ ਸੀ, ਪਾਉਂਦੇ ਹੁੰਦੇ ਸਨ। ਅੱਛਾ ਜੀ। ਤੇ ਨਾਲ ਉਹ ਮਾਸਟਰ ਹੁੰਦੇ ਸੀ ਦਸਤਾਨਿਆਂ ਵਾਲੇ, ਇਹ ਪੁਰਾਣੇ ਲੋਕ ਸਨ ਇੱਥੇ ਸਾਰੇ। ਤੇ ਉਹਦੇ ਬਾਅਦ ਜਿਹੜੇ ਕਬੂਤਰ ਨੀਲ ਦੁੰਬੇ ਦੀ ਗੱਲ ਹੋਈ ਆ, ਭਾਈ ਸਦੀਕੀ ਸਾਹਿਬ ਦੇ ਕੋਲੋਂ ਇੱਕ ਛੱਤ ਵਾਲਾ ਪੱਠਾ ਲਿਆ ਸੀ ਚੌਧਰੀ ਸਦੀਕ ਨੇ। ਅੱਛਾ ਜੀ। ਤੇ ਜਿਹੜੇ ਮਾਸਟਰ ਨੇ ਆਪਣੇ ਦਸਤਾਨੇ ਵਾਲੇ ਇਹਨਾਂ ਕੋਲ ਇੱਕ ਮਾਦੀ ਲਈ ਸੀ ਉਹਨੇ ਚੂਹੀ ਜੀ, ਇਹਨਾਂ ਨੇ ਉਹ ਜੋੜਾ ਕੇ ਲਾਇਆ, ਉਹਨੂੰ ਗੰਜੀ ਮਾਦੀ ਕਹਿੰਦੇ ਸਨ, ਉਹਦੇ ਵਿੱਚੋਂ ਦੋ ਪੱਠੇ ਇੱਕ ਪੱਠੀ ਨਿਕਲੀ। ਅੱਛਾ। ਜਿਹੜੇ ਕਿ ਬਹੁਤ ਅੱਛੀ ਪਰਫਾਰਮੈਂਸ ਸੀ ਉਹਨਾਂ ਦੀ। ਅੱਛਾ। ਲਾਹੌਰ ਦੇ ਵਿੱਚੋਂ ਬਾਂਸਾ ਵਾਲੇ ਬਾਜ਼ਾਰ ਚੋਂ ਪੀਰ ਮਜੀਦ ਕੋਲੋਂ ਚੌਧਰੀ ਸਦੀਕ ਦਾ ਦੋਸਤ ਸੀ ਉਹ ਜੀ, ਇੱਕ ਮਾਦੀ ਲਿਆਂਦੀ ਜਿਹੜੀ ਇੱਕ ਸਰੀਰ ਕਲਦੁੰਬੀ ਸੀ। ਅੱਛਾ ਜੀ। ਉਹ ਮਾਦੀ ਉੱਡੀ ਤਾਂ ਬਿਲਕੁਲ ਕੋਈ ਨਾ, ਲੇਕਿਨ ਬਾਹਰ ਫਿਰਦੇ ਉਹ ਇੱਕ ਪੱਠੇ ਦੇ ਨਾਲ ਲੱਗੇ ਜਿਹੜੇ ਸਿਆਲਕੋਟ ਦਾ ਜੁੜਾ ਸੀ। ਅੱਛਾ। ਉਹਦੇ ਨਾਲ ਬੱਚਾ ਇੱਕ ਨਿਕਲਿਆ ਇੱਕ ਨਾ ਨਿਕਲਿਆ, ਮਗਰ ਉਸ ਬੱਚੇ ਨੇ ਇਸ ਕਦਰ ਅੱਛੀ ਪਰਵਾਜ਼ਾਂ ਦਿੱਤੀਆਂ, ਦੋ ਦੋ ਭਰ ਦੇ ਬੱਚੇ ਨੇ। ਅੱਛਾ। ਤੇ ਚੌਧਰੀ ਸਾਹਿਬ ਨੇ ਉਹ ਜੋੜਾ ਚੱਕਿਆ ਤਾਂ ਆਪਣੇ ਘਰ ਲੈ ਲਿਆ। ਅੱਛਾ ਜੀ। ਉਹਦੇ ਵਿੱਚੋਂ 6 ਪੱਠੇ ਦਾ 3 ਪੱਠੀਆਂ ਉਹਨਾਂ ਨੇ ਕਰਾ ਕੇ ਕੱਟੀਆਂ। ਅੱਛਾ ਜੀ। ਔਰ ਫਿਰ ਅਲਹਮਦੁਲਿਲਾ ਉਹਨਾਂ ਨੂੰ ਇੰਨਾ ਵਾਧਾ ਕੀਤਾ ਵੀ ਆਪਸ ਵਿੱਚ ਹੀ ਲੱਗ ਲੱਗ ਕੇ ਬੇਸ਼ੁਮਾਰ ਹੋ ਗਏ, ਫਿਰ ਉਹ ਡੇਰੇ ਦੇ ਉੱਤੇ ਚਲੇ ਗਿਆ ਕਬੂਤਰ। ਤੇ ਉਹ ਇਤਨੇ ਜ਼ਿਆਦਾ ਫਿਰ ਹੋ ਗਏ 6 ਸੀਜ਼ਨ ਬਦਸਤੂਰ 6 ਸਾਲ। ਅੱਛਾ ਜੀ। ਚੌਧਰੀ ਸਦੀਕ ਨੇ ਉਹਨਾਂ ਕਬੂਤਰਾਂ ਨੂੰ ਆਪਣੇ ਉਡਾਇਆ। ਅੱਛਾ। ਔਰ 11 ਦੇ 11 ਕਬੂਤਰ ਨੀਲ ਦੁੰਬੇਬਾਜ਼ੀ ਦੇ ਵਿੱਚ ਹਮੇਸ਼ਾ ਆਉਂਦੇ ਸਨ, ਔਰ ਰਿਕਾਰਡ ਪ੍ਰਵਾਜ਼ਾਂ ਦੇ ਕੇ ਮੈਂ ਸਮੇਂ ਨਾਲ ਉਹਨਾਂ ਨੇ ਕਮਾਲ ਕਰ ਦਿਖਾਇਆ ਸੀ। ਤੇ ਉਹਨਾਂ ਤੋਂ ਬਾਅਦ ਚੌਧਰੀ ਸਾਹਿਬ ਇੱਕ ਕਬੂਤਰ ਆ ਗਿਆ ਤੁਹਾਡੇ ਕੋਲ, ਕਬੂਤਰ ਮੇਰੇ ਕੋਲ ਆ ਗਿਆ, ਫਿਰ ਜਦੋਂ ਮੇਰੇ ਕੋਲ ਕਬੂਤਰ ਆ ਗਿਆ ਫਿਰ ਤੁਸੀਂ ਆਪਣੀ ਵੀ ਦੱਸੋ ਨਾ ਇਸ ਚੀਜ਼ ਕਿ ਤੁਹਾਡੇ ਕੋਲ ਆਏ ਫਿਰ ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕੀਤਾ ਹੈ, ਜਾਂ ਮਤਲਬ ਇਹ ਕਬੂਤਰ ਮੇਰੇ ਕੋਲ ਆ ਗਿਆ ਤੇ ਮੈਂ ਚੂੰਕਿ ਸਿਆਸਤ ਵਿੱਚ ਸੀ ਉਸ ਵੇਲੇ, ਮੈਂ ਮੈਂਬਰ ਸੂਬਾਈ ਅਸੈਂਬਲੀ ਵੀ ਸਾਂ,
ਬਹੁਤ ਸਿਆਸੀ ਸਰਗਰਮੀਆਂ ਵਿੱਚ ਮਸਰੂਫ ਰਹਿੰਦਾ ਸਾਂ। ਅੱਛਾ ਜੀ। ਲੇਕਿਨ ਸਪੋਰਟਸਮੈਨ ਸਪਿਰਟ ਤਾਂ ਸਾਂ ਹੀ। ਹਾਂਜੀ। ਮੈਂ ਇਹਨਾਂ ਨੂੰ ਕਬੂਤਰਾਂ ਦੀਆਂ ਜਿਹੜੀਆਂ ਬਾਜ਼ੀਆਂ ਨੇ ਇਸ ਫੈਸਲਾਬਾਦ ਦੇ ਵਿੱਚ ਸ਼ੁਰੂ ਹੋਈਆਂ। ਅੱਛਾ ਜੀ। ਤੇ ਮੈਂ ਘੰਟਾ ਘਰ ਛੱਤ ਬਣਾਈ। ਅੱਛਾ। ਜਿਹਨੂੰ ਪੀੜ੍ਹੀ ਵਾਲੀ ਛੱਤ ਕਹਿੰਦੇ ਆ। ਅੱਛਾ ਜੀ। ਉੱਥੇ 3 ਸਾਲ ਲਗਾਤਾਰ ਜਿਹੜਾ ਹਰੀਫਾਂ ਨੂੰ ਜਿੱਤੇ। ਅੱਛਾ। ਉਹਨੂੰ ਰੁਸਤਮ ਕਹਿ ਲਾਇਆ ਜਾਂਦਾ ਸੀ, ਕਿਹਾ ਜਾਂਦਾ ਸੀ। ਅਲਹਮਦੁਲਿਲਾ 3 ਸਾਲ ਹਰੀਫਾਂ ਨੂੰ ਮੈਂ ਹਰਾ ਕੇ ਇੱਕ ਹੈਟ੍ਰਿਕ ਕਰਕੇ ਪੂਰੇ ਫੈਸਲਾਬਾਦ ਦਾ ਰੁਸਤਮ ਬਣਿਆ। ਬਿਲਕੁਲ ਸਹੀ। ਫਿਰ ਫੈਸਲਾਬਾਦ ਦੇ ਵਿੱਚ ਇੱਕ ਕਾਰ ਉੱਡੀ ਪਹਿਲੀ ਵਾਰੀ ਸਾਰੇ ਸ਼ਹਿਰ ਦੀ, ਉਹ ਵੀ ਮੈਂ ਜਿੱਤੀ। ਅੱਛਾ ਜੀ। ਫਿਰ ਸਿਆਲਕੋਟ ਦੇ ਵਿੱਚ ਇੱਕ ਕਾਰ ਉੱਡੀ 27 ਛੱਤਾਂ, ਜਿਹਦੇ ਵਿੱਚ ਸਾਰੇ ਨਾਮਵਰ ਜਿਤਨੇ ਉਸਤਾਦ ਸਨ ਉਸ ਦੇ ਵਿੱਚ ਸ਼ਾਮਿਲ ਸਨ, ਜਿਹਦੇ ਉਸਤਾਦ ਮੁੰਨਾ ਵੀ ਤੇ ਬਾਕੀ ਦੀਗਰ ਬਹੁਤ ਸਾਰੇ ਜੀ, ਉਹ ਕਾਰ ਵੀ ਮੈਂ ਹੀ ਜਿੱਤੇ। ਫਿਰ ਵਰਲਡ ਕੱਪ ਦਾ ਮੁਕਾਬਲਾ ਆ ਗਿਆ ਚੌਧਰੀ ਉਸਤਾਦ ਮੋਹਿੰਦ ਦੇ ਨਾਲ, ਉਹ ਵੀ ਮੈਂ ਹੀ ਜਿੱਤਿਆ। ਵੈਰੀ ਗੁੱਡ। ਔਰ ਅੱਲਾ ਦੇ ਫਜ਼ਲ ਨੇ ਨੀਲ ਦੰਬੀਆਂ ਕਬੂਤਰਾਂ ਨੇ ਉਹ ਤਮਾਮ ਮੁਕਾਬਲੇ ਜਿਹੜੇ ਉਹਨਾਂ ਚ ਹਿੱਸਾ ਲਿਆ, ਔਰ 8ਵੀਂ ਤੋਂ 9ਵੀਂ ਬਾਜ਼ੀ ਕਿਸੇ ਛੱਤ ਉੱਤੇ ਉਹਨੇ ਵੀ ਹੋਣ ਦਿੱਤੀ, 8ਵੀਂ ਬਾਜ਼ੀ ਜਿਹੜੀ ਸਾਰਿਆਂ ਨੂੰ ਜਿੱਤ ਲਿਆ ਸੀ। ਵੈਰੀ। ਔਰ ਰਿਕਾਰਡ ਪਰਵਾਨਾ ਦੇ ਕੇ ਅਲਹਮਦੁਲਿਲਾ ਉਹਨਾਂ ਕਬੂਤਰਾਂ ਨੇ ਇੱਕ ਬੇਮਿਸਾਲ ਮੈਂ ਸੰਵਿਧਾਨ ਮਿਸਾਲ ਪੈਦਾ ਕੀਤੀ। ਬਿਲਕੁਲ ਸਹੀ। ਤੇ ਔਰ ਅੱਜ ਤੱਕ ਉਹ ਮੇਰੇ ਕੋਲ ਨੇ, ਮਗਰ ਮੈਂ ਕਦੀ ਭੈਣ ਭਰਾ ਜਾਂ ਉਪਰੇਡ ਦੀ ਝੋਲੀ ਦੇ ਬੱਚੇ ਇਨਬਰੀਡ ਨਹੀਂ ਮੈਂ ਕਰਦਾ। ਅੱਛਾ। ਜਦੋਂ ਕਿਸੇ ਨਸਲ ਨੂੰ ਇਨਬਰੀਡ ਕਰਨੀ ਗਿਆ ਉਦੋਂ ਜੋ ਪੈਦਾ ਹੋਣ ਵਾਲੇ ਜਿਹਨਾਂ ਚ ਕੁਵਤ ਮੁਦਾਫਤ ਘੱਟ ਜਾਏਗੀ ਔਰ ਉਹ ਫਿਜ਼ੀਕਲੀ ਮੈਡੀਕਲੀ ਅਨਫਿਟ ਪੈਦਾ ਹੋਣਗੇ ਔਰ ਉਹਨਾਂ ਦੀ ਉਹ ਪਹਿਲੀ ਪਰਫਾਰਮੈਂਸ ਨਹੀਂ ਹੋਏਗੀ। ਜ਼ਿਆਦਾ ਮੈਂ ਉਹਨਾਂ ਨੂੰ ਕਰਾਸ ਬਰੀਡ ਕਰਨਾ, ਲੇਕਿਨ ਕਰਾਸ ਮੈਂ ਬੜੀ ਸੂਝ ਬੂਝ ਨਾਲ ਕਰਨਾ ਜਿਹੜਾ ਉਹਨਾਂ ਦੇ ਮੁਕਾਬਲੇ ਦਾ ਹੋਵੇ। ਔਰ ਮੈਨੂੰ ਇੰਨੀ ਸਮਝ ਅੱਲਾਹ ਕਰੀਮ ਨੇ ਦਿੱਤੀ ਹੈ ਕਿ ਮੈਂ ਸਮਝ ਕਿਹੜਾ ਕਬੂਤਰ ਜਿਹੜਾ ਚ ਕਰਾਸ ਕੀਤਾ ਜਾਏ ਜੀ, ਤਾਂ ਕਿ ਇਹਨਾਂ ਜਿਹੜਾ ਖੂਨ ਉਹ ਬਦਲਿਆ ਜਾਵੇ ਔਰ ਇਹਨਾਂ ਦੀ ਅੱਗੇ ਨਾਲੋਂ ਪਰਫਾਰਮੈਂਸ ਜ਼ਿਆਦਾ ਹੋਵੇ। ਉਹ ਤਦ ਹੋਏਗੀ ਅਗਰ ਫਿਜ਼ੀਕਲੀ ਮੈਡੀਕਲ ਜ਼ਿਆਦਾ ਫਿੱਟ ਹੋਣਗੇ ਔਰ ਉਹਨਾਂ ਦਾ ਕਰੈਕਟਰ ਕਿਰਦਾਰ ਬਿਹਤਰੀਨ ਜਿਹੜਾ ਕਿ ਨਿਕਲ ਕੇ ਸਾਹਮਣੇ ਆਏਗਾ। ਬਿਲਕੁਲ। ਔਰ ਉਹਨਾਂ ਨੂੰ ਕਾਇਮ ਰੱਖਣ ਵਾਸਤੇ ਫਿਰ ਬੜੀ ਜ਼ਹਾਨਤ ਦੀ ਗੱਲ ਹੈ ਕਿ ਜਦੋਂ ਦੀ ਕੋਈ ਕਰਾਸ ਕਰਦੇ ਹੋ ਲਾਂਦੇ ਹੋ ਯਕੀਨਤ ਵਿੱਚੋਂ ਬੈਕ ਸਰੂਪ ਮਾਰਦੇ ਨੇ ਜੋੜੇ। ਬਿਲਕੁਲ ਸਹੀ। ਜੋੜਾ ਉਹ ਬਾਕਮਾਲ ਹੁੰਦਾ ਜਿਹੜਾ ਬੱਚੇ ਆਪਣੇ ਤੋਂ ਅੱਛੇ ਕੱਢੇ, ਔਰ ਜਦੋਂ ਵਿੱਚੋਂ ਬੈਕ ਥਰੋ ਕੋ ਪੱਠਾ ਪਏ ਹੋਵੇ ਦਾਦੇ ਤੇ ਦਾਦੀ ਦੇ ਨਾਨੇ ਜਾਂ ਨਾਨੀ ਦਿੱਤੇ, ਉਸ ਨੂੰ ਫਿਰ ਕੱਟ ਲੈਣਾ। ਕੱਟ ਕੇ ਦੂਸਰੇ ਪਾਸੇ ਦਾ ਜੋੜਾ ਜਿਹੜੇ ਆਉਂਦੇ ਪਏ, ਅਗਰ ਉਹਨਾਂ ਚ ਕੋਈ ਪੱਠੀ ਨਿਕਲੀ ਮੁੜ ਕੇ ਉਹ ਅਗਰ ਨਿਕਲ ਆਈ ਤਾਂ ਉਹਨਾਂ ਨੂੰ ਫਿਰ ਲਾ ਕੇ ਫਿਰ ਉਹਨਾਂ ਨੂੰ ਕੰਮ ਤੋੜ ਲੈਣਾ। ਬਿਲਕੁਲ ਠੀਕ। ਸੋ ਬਹਰਹਾਲ ਮੈਂ ਹੁਣ ਤੱਕ ਅਲਹਮਦੁਲਿਲਾ ਇਸੇ ਤਰ੍ਹਾਂ ਹੀ ਕਰਦਾ ਤੁਰਿਆ। ਇਸੇ ਤਰ੍ਹਾਂ ਮੇਰੇ ਕੋਲ ਨੇ, ਮੈਂ ਅੱਜ ਤੇ ਨਾ ਕਿਸੇ ਨੂੰ ਵਿਖਾਏ ਨੇ, ਨਾ ਮੈਂ ਕਦੇ ਉਹਨਾਂ ਦੀ ਤਸਵੀਰ ਦਿੱਤੀ ਹੈ, ਨਾ ਕਦੀ ਇੱਦਾਂ ਦਾ ਮੈਨੂੰ ਸ਼ੌਕ ਹੋਇਆ, ਕਿਉਂਕਿ ਮੈਂ ਸਿਆਸੀ ਬੰਦਾ ਹਾਂ। ਮੈਂ ਆਪਣੇ ਨਾਂ ਦੇ ਨਾਲ ਉਸਤਾਦ ਲਿਖਾਉਣਾ ਨਹੀਂ ਚਾਹੁੰਦਾ, ਨਾ ਮੈਂ ਕਦੀ ਉਸਤਾਦ ਲਿਖਾਇਆ, ਕਿਉਂਕਿ ਮੇਰੀ ਇਹ ਹਾਬੀ ਹੈ, ਤਫਰੀਹ ਹੈ। ਇਸ ਵਾਸਤੇ ਇਹਨੂੰ ਮੈਂ ਇੰਜੋਏ ਕਰਦਾ ਰਹਿੰਦਾ। ਜਦ ਕਦੀ ਚਲਾ ਜਾਵਾਂ ਤਾਂ ਉੱਥੇ ਬਹਿ ਜਾਂਦਾ, 2-2, 3-3, 4-4 ਨੇੜੇ ਬਹਿ ਕੇ ਆਪਣੇ ਕਬੂਤਰਾਂ ਨੂੰ ਵੇਖਦਾ ਰਹਿੰਦਾ। ਬਿਲਕੁਲ। ਕਰਾਸ ਕਰੂਸ ਮੈਂ ਘੱਟ ਕਰਦਾ ਨਹੀਂ ਪਾਉਂਦਾ, ਬਿਲਕੁਲ ਨਹੀਂ, ਬਲਕਿ ਉਹਨਾਂ ਮੁਹਤਾਤ ਅੰਦਾਜ਼ ਨਾਲ ਰੱਖਦਾ, ਮੁਹਤਾਤ ਅੰਦਾਜ਼ ਨਾਲ ਚਲਾਉਣਾ। ਦੂਸਰੀ ਗੱਲ ਇਹਨਾਂ ਦੀ ਰਹਿ ਗਈ, ਇਹ ਕਬੂਤਰ ਬਾਜ਼ੀ ਜਿਹੜੀ ਹੈ ਜਾਂ ਕਬੂਤਰ ਇੱਕ ਖਰਬੂਜ਼ਾ ਹੀ ਹੈ, ਇੱਕ ਅੰਦਾਜ਼ਾ ਇਹਨਾਂ ਦਾ ਹੁੰਦਾ ਦੇਖ ਕੇ ਵੀ ਕਿਹੜਾ ਚੰਗਾ ਕਿਹੜਾ ਮੰਦਾ। ਮਗਰ ਮੈਂ ਇਹ ਗੱਲ ਕਹਾਂਗਾ ਕਿ ਖੂਨ ਉੱਡਦਾ, ਬਿਹਤਰੀਨ ਨਸਲ ਜਿਹੜੀ ਹੈ ਨਾ ਉਹਦਾ ਕਰੈਕਟਰ ਕਿਰਦਾਰ ਜਿਹੜਾ ਨਾ ਉਹ ਸ਼ੋਅ ਹੁੰਦਾ। ਬੜੀ ਗੱਲ। ਔਰ ਉਦੋਂ ਹੁੰਦਾ ਜਦੋਂ ਤੁਸੀਂ ਉਹਨਾਂ ਨੂੰ ਸ਼ਦੀਦ ਗਰੀ ਵਿੱਚ ਛੱਡਦੇ ਹੋ ਤਾਂ ਅੜਾਉਂਦੇ ਹੋ। ਅੱਛਾ ਜਾਨਵਰ ਉਹੀ ਹੈਗਾ ਜਿਹੜਾ ਉੱਠੇ ਤਾਂ ਅਸਮਾਨ ਚ ਵੱਜ ਜਾਏ, ਔਰ ਸ਼ਦੀਦ ਗਰੀ ਵਿੱਚ ਜਦ ਨਿਗਾਹ ਮਾਰੋ ਤਾਂ ਸੂਰਜ ਚੋਂ ਲੱਭੇ ਦੋ। ਵਾਹ ਵਾਹ। ਔਰ ਥੱਕ ਜਾਏ ਜਦੋਂ ਥੱਕ ਤਾਂ ਘਰ ਆ ਕੇ ਬੈਠੇ। ਅਸਲ ਮਕਸਦ ਇਹ ਆ ਅੱਛੇ ਕਬੂਤਰਾਂ ਦਾ, ਅੱਛੇ ਜੋੜਿਆਂ ਦਾ। ਚੋਰੀ ਸਾਹਿਬ, 2018 ਦੇ ਵਿੱਚ ਤੁਸੀਂ ਜਾਤੀ ਤੇ ਆਪਣੀ ਛੱਤ ਨਹੀਂ ਬਣਾਈ, ਲੇਕਿਨ ਫੈਸਲਾਬਾਦ ਦੇ ਵਿੱਚ ਤੁਹਾਡੀ ਉਸਤਾਦੀ ਸ਼ਾਗਿਰਦੀ ਜਿਹੜਾ ਉਹ ਪ੍ਰੋਪਰ ਬਾਜ਼ੀਗੀਰ ਬੰਦਿਆਂ ਦੇ ਕੋਲ ਮੌਜੂਦ ਹੈ, ਤੇ ਉੱਥੇ ਨੀਲ ਦੁੰਬੇ ਕਬੂਤਰ ਤੁਸੀਂ ਫਿਰ ਇਹਦਾ ਮਤਲਬ 2018 ਦਾ ਸ਼ੋਅ ਨੀਲ ਦੁੰਬੇ ਕਬੂਤਰਾਂ ਨਾਲ ਦੇਖੋਗੇ? ਮੈਂ ਕਿਉਂਕਿ ਕਦੀ ਗੱਲ ਬਿਆਨੀ ਨਹੀਂ ਕਰਦਾ ਹੁੰਦਾ ਜੀ, ਮੈਂ ਉੱਥੇ 200 ਬੱਚਾ ਆਪਣੇ ਖਲੀਫੇ ਨੂੰ ਆਪਣੇ ਮੈਂ ਉਸਤਾਦ ਬਣਾਇਆ, ਉਸਤਾਦ ਇਜਾਜ਼ ਬਹੁਤ ਦਿੱਤਾ। ਅੱਛਾ ਜੀ। ਅਲਹਮਦੁਲਿਲਾ ਤੁਸੀਂ ਜਾ ਕੇ ਉਹਦੇ ਕੋਲੋਂ ਪਤਾ ਕਰ ਲੈਣਾ, 200 ਬੱਚੇ ਵਿੱਚੋਂ 180 ਬੱਚਾ ਜਿਹੜਾ ਉਸਦਾ ਉਹ ਨੇੜਿਆਂ ਦੇ ਵਿੱਚ ਗਿਰਜਾ ਉਹਦੇ ਕੋਲ, ਜਿਹੜਾ ਕਿ ਕੈਮ ਇਸ ਨਾਲ ਲੈਸ ਹੋਇਆ ਹੈਗਾ। 20 ਬੱਚਿਆਂ ਦੇ ਕੋਲ ਆਇਆ ਜਿਹਦੇ 11 ਮਰੇ ਨੇ, ਤਾਂ 9 ਰਾਤਾਂ ਰੂਤਾਂ ਨੂੰ ਕਿਤੇ ਰਹਿ ਰੂਪਏ ਨੇ। ਫਜਣਾ ਇਹ ਰਿਜ਼ਲਟ ਹੈ ਉਹਨਾਂ ਦੇ ਗਿੱਜਣ ਦਾ। ਔਰ ਫਿਰ ਉਹ ਦਿਨੇ ਨੀ ਗਿੱਜੇ, ਬਲਕਿ ਉਹ ਸ਼ਾਮ ਨੂੰ ਵੀ 7-7, 8-8 ਵਜੇ ਵੀ ਰਾਤ ਨੂੰ ਫਿਰਦੇ ਨੇ, ਬਹਿੰਦੇ ਸਨ। ਔਰ ਇੱਕ ਦਿਨ 19:30 ਵਿੱਚੋਂ ਰਹਿ ਗਏ ਰਾਤ।
ਜਿਹਨਾਂ ਦੇ ਵਿੱਚੋਂ 10 ਕਬੂਤਰ ਸੀ, 8 ਬੱਚੇ ਸੀ, ਕਬੂਤਰ ਵੀ ਕੱਟੇ ਸੀ, ਬੱਚੇ ਵੱਜੇ ਸੀ ਜੀ। ਔਰ ਅਲਹਮਦੁਲਿਲਾ ਜਿਹੜੇ 18 ਮੇਰੇ ਸਨ ਉਹ ਸਵੇਰੇ ਆ ਗਏ, ਜਿਹੜਾ 19ਵਾਂ ਉੱਥੇ ਉਹਨਾਂ ਦਾ ਸੀ ਉਹ ਵਜੇ ਆਇਆ। ਠੀਕ ਹੋ ਗਿਆ, ਪਹਿਲੀ ਮਰਤਬਾ ਮੈਂ ਉਹਨਾਂ ਨੂੰ ਬੱਚੇ ਦਿੱਤੇ ਨੇ। ਹੁਣ ਅੱਲਾ ਦੇ ਫਜ਼ਲ ਦੇ ਨਾਲ ਉਹ ਵਾਹਤ ਛਾਪੇ ਜਿਹੜੀ ਕਿਤੇ ਹੋਰ ਤੋਂ ਬੱਚਾ ਨਹੀਂ ਲਿਆ ਨਹੀਂ। ਅੱਛਾ, ਇਹਦੇ ਪਹਿਲੇ ਮੈਂ ਕਦੀ ਨਹੀਂ ਦਿੱਤੇ, ਨਾ ਮੈਂ ਕਿਸਮ ਦੇ ਨਹੀਂ ਆ। ਔਰ ਇਹ ਵੀ ਕਬੂਤਰ ਮੈਂ ਜਿਹੜੇ ਨੇ ਮੇਰੇ ਸਾਰੇ ਕ੍ਰਾਸ ਬੀਟ ਆ ਜਿਹੜੇ ਰੋਣ ਨੂੰ ਦਿੱਤੇ ਉਹਨਾਂ ਨੇ। ਅਸਲ ਕਬੂਤਰ ਹੈ ਜਿਹੜੇ ਉਹ ਮੈਂ ਕਤਲ ਨਹੀਂ ਦਿੰਦਾ ਹੀ ਨਹੀਂ, ਮੈਂ ਦਿਖਾਣਾ ਹੀ ਇਹਨਾਂ ਦਿੰਦਾ। ਇਸ ਤਰ੍ਹਾਂ ਹੀ ਕੋਈ ਸ਼ੱਕ ਨਹੀਂ। ਤੁਸੀਂ ਸਭ ਇਸ ਮੇਰੇ ਬਰਡ ਨਿਊਜ਼ ਮੈਗਜ਼ੀਨ ਦੇ ਇਸ ਲਾਈਵ ਪਲੇਟਫਾਰਮ ਤੋਂ ਤੁਸੀਂ ਕੋਈ ਫੈਸਲਾਬਾਦ ਔਰ ਗਿਰਦੋਨਵਾਦ ਜਿਹੜੇ ਨਵੇਂ ਸ਼ੌਕੀਨ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਉਹਨਾਂ ਨੂੰ ਮੈਂ ਇੱਕੋ ਪੈਗਾਮ ਦੇਵਾਂਗਾ ਬਈ, ਉਹ ਮੁਹੱਬਤਾਂ ਵੰਡਣ, ਹਾਸੇ ਵੰਡਣ, ਖੁਸ਼ੀਆਂ ਵੰਡਣ, ਔਰ ਆਪਣੇ ਤੋਂ ਜਿਹੜੇ ਵੱਡੇ ਹੈ ਨੇ ਉਸਤਾਦ ਉਹਨਾਂ ਦੀ ਇੱਜ਼ਤ ਕਰਨ ਔਰ ਹਰ ਇੱਕ ਦਾ ਇਹਤਰਾਮ ਕਰਨ। ਜਿੱਥੇ ਕਬੂਤਰਾਂ ਦਾ ਤਾਲਕ ਹੈ, ਅੱਛੇ ਕਬੂਤਰ ਜਿਹੜੇ ਨੇ ਪੈਦਾ ਕਰਨ ਵਾਸਤੇ, ਚੋਰੀ ਕਰਨੀ ਪਵੇ ਚੋਰੀ ਕਰਨ, ਫਰਾਡ ਕਰਨਾ ਪਵੇ ਫਰਾਡ ਕਰਨ, ਹੇਰਾਫੇਰੀ ਕਰਨਾ ਪਵੇ ਹੇਰਾਫੇਰੀ ਕਰਨ, ਕਿਉਂਕਿ ਕਬੂਤਰ ਵਾਲੀ ਜਿਹੜੀ ਚੋਰੀ ਆ ਇਹਦਾ ਗੁਨਾਹ ਸਵਾਬ ਨਾਲੋਂ ਚੰਗਾ। ਇਹ ਤਫਰੀ ਜਿਹੜੀ ਬੜੀ ਦਿਲਚਸਪ ਤਫਰੀ ਹੈ, ਚਾਦਰ ਔਰ ਚਾਰ ਦੀਵਾਰੀ ਦੀ ਤਫਰੀ ਆ। ਇਸ ਵਾਸਤੇ ਅੱਛੇ ਕਬੂਤਰ ਹੋਣਾ ਬਹੁਤ ਜ਼ਰੂਰੀ ਆ। ਔਰ ਦੂਸਰੀ ਬਾਤ, ਜਿਸ ਕਿਸੇ ਸ਼ਖਸ ਨੇ ਵੀ ਆਪਣੇ ਘਰ ਕਬੂਤਰ ਰੱਖੇ ਉਹਨੂੰ ਇੱਕ ਅਬਹਾਮ ਜ਼ਰੂਰ ਹੈ ਜੀ, ਵੀ ਮੇਰੇ ਨਾਲ ਅੱਛੇ ਕਿਸੇ ਦੇ ਨਹੀਂ ਜੀ। ਇਸੇ ਵਾਸਤੇ ਉਹ ਇੰਤਹਾਈ ਕੀਮਤੀ ਮਹਿੰਗਾ ਦਾਣਾ ਉਹਨਾਂ ਨੂੰ ਪਾਉਂਦਾ। ਅਗਰ ਉਹਨੂੰ ਇਹ ਪਤਾ ਹੋਵੇ ਚੰਗੇ ਨਹੀਂ ਤਾਂ ਕਦੀ ਵੀ ਨਾ ਰੱਖੇ, ਨਾ ਦਾਣਾ ਹੀ ਪਾਵੇ। ਚੋਈ ਸਾਹਿਬ, ਇੱਕ ਚੀਜ਼ ਹੋਰ ਦੇਖੀ ਜਾ ਰਹੀ ਅੱਜ ਕੱਲ੍ਹ ਦੇ ਨਵੇਂ ਸ਼ੌਕੀਨਾਂ ਦੇ ਵਿੱਚ ਕਿ ਕੱਲ ਦੇ ਬੱਚੇ ਉਸਤਾਦੀ ਲੈ ਕੇ ਤੇ ਜਿਹੜੇ ਅੱਜ ਕੱਲ ਦੇ ਸੀਨੀਅਰਸ ਨੇ ਉਹਨਾਂ ਦੇ ਅੱਗੇ ਖੜੇ ਹੋ ਕੇ ਉਹਨਾਂ ਨੂੰ ਗੱਲਬਾਤ ਕੋਈ ਓਪੋਜ਼ਿਟ ਕਰ ਦਿੰਦੇ ਨੇ ਜਾਂ ਕੋਈ ਨਾ ਕੋਈ ਟਾਂਚ ਕਰ ਦਿੰਦੇ ਨੇ ਔਰ ਗਲਤ ਅਲਫਾਜ਼ ਇਸਤੇਮਾਲ ਕਰਦੇ ਨੇ, ਗਲਤ ਕਮੈਂਟਸ ਕਰਦੇ ਨੇ, ਤੇ ਇਹਨਾਂ ਦੇ ਬਾਰੇ ਤੁਹਾਡਾ ਕੀ ਖਿਆਲ? ਅਸਲ ਮੁਸੀਬਤ ਇਹ ਆ ਵੀ ਇਹ ਸ਼ੌਕ ਇੰਨਾ ਫਰੋਗ ਪਾ ਗਿਆ ਵੀ ਦੀਗਰ ਜਿੰਨੇ ਵੀ ਸ਼ੌਕ ਨੇ ਲੋਕ ਛੱਡ ਗਏ ਹੈ ਨੇ, ਬਟੇਰਿਆਂ ਦੇ, ਕੁੱਕੜਾਂ ਦੇ, ਦੂਸਰੇ ਤੀਸਰੇ ਤਿੱਤਰਾਂ ਦੇ। ਔਰ ਇਹ ਜਿਹੜਾ ਚਾਦਰ ਔਰ ਚਾਰ ਦੀਵਾਰੀ ਦਾ ਸ਼ੌਕ ਹੈ, ਇੰਤਹਾਈ ਮੁਕੱਦਸ ਸ਼ੌਕ ਹੈ ਔਰ ਬਿਹਤਰੀਨ ਸ਼ੌਕ ਹੈ ਇਹ। ਲੇਕਿਨ ਚੋਰੀ ਸਾਹਿਬ, ਮੈਂ ਇਹ ਗੱਲ ਕਹਾਂਗਾ, ਜਿਹੜੇ ਲੋਕ ਇਖਲਾਕੀ ਇਕਦਾਰ ਚੋਂ ਬਾਹਰ ਨਿਕਲ ਜਾਂਦੇ ਨੇ ਜੀ, ਲੂਜ਼ ਟਾਕ ਕਰਦੇ ਨੇ, ਮੈਂ ਸਮਝਣਾ ਉਹ ਇਸ ਸ਼ੌਕ ਦਾ ਤਕੱਦਸ ਪਾਮਾਲ ਕਰਦੇ ਨੇ, ਉਹ ਇਹਦੀ ਤਸਲੀਲ ਕਰਦੇ ਨੇ, ਜਿਹੜਾ ਕਿ ਐਸਾ ਹੋਣਾ ਨਹੀਂ ਚਾਹੀਦਾ। ਅਗਰ ਤੁਸੀਂ ਪਿਆਰ ਨਾਲ, ਮੁਹੱਬਤ ਨਾਲ ਹਰ ਇੱਕ ਦੂਸਰੇ ਦੀ ਇੱਜ਼ਤ ਕਰੋ ਔਰ ਤੁਹਾਡੀ ਇੱਜ਼ਤ ਕਰੇ ਔਰ ਇਸ ਸ਼ੌਕ ਨੂੰ ਫਰਾਖ ਦਿਲੀ ਨਾ ਕਰੋ, ਖੰਦਾ ਪੇਸ਼ਾਨੀ ਨਾ ਕਰੋ, ਖੁਸ਼ ਸਰੂਪੀ ਨਾ ਕਰੋ, ਫਰਾਖ ਦਿਲੀ ਨਾ ਕਰੋ, ਇੱਕ ਬਿਹਤਰੀਨ ਸਪੋਰਟਸਮੈਨ ਸਪਿਰਿਟ ਦਾ ਮੁਜ਼ਾਹਰਾ ਕਰੋ ਤੇ ਇੰਤਹਾਈ ਅੱਛੀ ਗੱਲ ਹੈ। ਬਿਲਕੁਲ ਸਹੀ, ਬਿਲਕੁਲ ਸਹੀ। ਚਲੋ, ਬਹੁਤ ਸ਼ੁਕਰੀਆ ਚੋਰ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਥੈਂਕ ਯੂ ਜੀ। ਦੋਸਤੋ, ਇਹ ਸੀ ਜਨਾਬ ਉਸਤਾਦ ਚੌਧਰੀ ਕਮਰ ਜ਼ਮਾਨ ਅਵਾਨ ਸਾਹਿਬ। ਬੜੀ ਜ਼ਬਰਦਸਤ, ਬੜੀ ਜਾਮਿਆ ਅਲਫਾਜ਼ਾਂ ਦੇ ਨਾਲ ਉਹਨਾਂ ਨੇ ਸ਼ੌਕੀਨ ਹਜ਼ਰਾਤ ਦੀ ਸਲਾਹ ਵੀ ਕੀਤੀ ਆਪਣੇ ਕਬੂਤਰਾਂ ਦਾ, ਔਰ ਜਿੰਨੇ ਵੀ ਸਾਡੇ ਦੋਸਤ ਸਾਨੂੰ ਦੇਖ ਰਹੇ ਨੇ ਉਹਨਾਂ ਦੇ ਨੌਲੇਜ ਦੇ ਵਿੱਚ ਇਜ਼ਾਫਾ ਵੀ ਕੀਤਾ, ਅਤੇ ਬਹੁਤ ਬਹੁਤ ਸ਼ੁਕਰੀਆ ਸਭ ਦੋਸਤਾਂ ਦਾ। ਮੇਰੇ ਨਾਲ ਬਹੁਤ ਜ਼ਿਆਦਾ ਦੋਸਤ ਅਟੈਚ ਨੇ ਮਾਸ਼ਾਅੱਲਾ, ਮੈਨੂੰ ਇਸ ਟਾਈਮ ਲਾਈਵ ਦੇਖ ਰਹੇ ਨੇ, ਜਿਨ੍ਹਾਂ ਦੇ ਵਿੱਚ ਮੈਂ ਸ਼ੁਕਰੀਆ ਅਦਾ ਕਰਾਂਗਾ। ਹਨੀ ਸਿੰਘ ਦਾ, ਉਸ ਤੋਂ ਬਾਅਦ ਸਾਗਰ ਅਹਿਮਦ, ਮੁਸਤਫਾ ਅੰਸਾਰੀ, ਨਾਸਰ ਵੱਟੂ, ਸੈਯਦ ਹਸਨ ਸ਼ਾਹ, ਮੋਹਸਨ ਮਲਿਕ, ਰਾਣਾ ਸ਼ਹਿਜ਼ਾਦ, ਜਵਾਦ ਮਰਦਾਨ, ਹਕੀਮ, ਅਮਾਨੁੱਲਾ ਖਾਨ, ਰਿਜ਼ਵਾਨ, ਇਜਾਜ਼ ਚੌਧਰੀ, ਮੁਸਤਫਾ ਸਾਹਿਬ ਆਫ ਜੇਲਮ, ਕੈਸਰ ਸਲੀਮ ਸਾਹਿਬ, ਕਬੂਤਰਬਾਜ਼ੀ, ਅਬਦੁਲ ਬਾਸਮ, ਸ਼ਾਨੀ ਖਾਨ, ਵਕਾਸ ਅਲੀ, ਇਮਰਾਨ ਰਸ਼ੀਦ ਔਰ ਗੁਲਾਮ ਦਸਤਗੀਰ, ਨਦੀਮ, ਵਿੱਕੀ ਲੱਕੀ, ਐਮ ਡੀ ਸੁਰ ਰਹਿਮਾਨ ਬਾਬੂ ਔਰ ਜ਼ਿਲੇ ਮਲਿਕ, ਇਮਰਾਨ ਭੱਟ, ਅਲੀ ਗਿੱਲ, ਅਮਿਤ ਸ਼ਰਮਾ, ਵਕਾਸ ਅਹਿਮਦ, ਗੁਲਾਮ ਦਸਤਗੀਰ, ਨਦੀਮ ਚੌਧਰੀ, ਨਵਾਜ਼ ਗੁੰਮਣ, ਯਾਸੀਨ ਤਾਜ, ਗੁਲਾਮ ਜੀ, ਐਮ ਡੀ ਅਬਾਸੀ, ਮਿਰਜ਼ਾ ਖਲੀਲ, ਸ਼ਾਨੀ ਖਾਨ, ਰਾਜ ਮੁਹੰਮਦ ਖਾਨ, ਸ਼ੇਖ ਸੁਹੇਲ, ਮੁਹੰਮਦ ਜ਼ੁਬੈਰ, ਮੁਦੱਸਰ ਅਨਵਰ, ਸ਼ਾਹ ਜ਼ਹੀਰ, ਸ਼ਮਸ ਸ਼ਾਹ, ਰਾਣਾ ਜਮੀਲ ਨਾਸਰ, ਰਾਣਾ ਉਮਰ, ਸਾਬਰ ਸ਼ਹਿਬਾਜ਼, ਮੁਖਤਾਰ ਅਹਿਮਦ, ਕਾਸ਼ਿਫ ਸ਼ਕੂਰ ਕਿਆਨੀ, ਵੈਲਸਿਨੋ ਕੈਨੋ, ਮੀਆਂ ਉਮਰ, ਅਨਵਾਰੁਲ ਹੱਕ, ਗੁੱਜਰ, ਆਕਬ ਵੜੈਚ, ਚੌਧਰੀ ਆਬਦ ਬਸ਼ੀਰ, ਨਾਸਰ ਵੱਟੂ, ਮੁਹੰਮਦ ਅਯੂਬ, ਮੀਆਂ ਅਜਾਜ਼, ਮੁਹੰਮਦ ਨਾਜ਼ਰ, ਮਿਸਟਰ ਫੈਜ਼ੀ, ਰਾਣਾ ਮਾਹਿਰ, ਮੁਹੰਮਦ ਅਯੂਬ ਚੌਧਰੀ, ਰਾਣਾ ਮਾਹਿਰ, ਪੀਸ ਫਰੈਂਡ, ਤਕੀ ਸ਼ਾਹ, ਨਕਵੀ ਸ਼ਾਹ, ਮੀਆਂ ਇਮਤਿਆਜ਼ ਅਲੀ, ਮੀਆਂ ਅਯੂਬ ਚੌਧਰੀ ਔਰ ਹਾਜੀ ਮੁਹੰਮਦ ਅਦਨਾਨ ਜਾਵੇਦ, ਜ਼ਿਸ਼ਾਨ ਚੌਧਰੀ,
انیس الجہنی، اے ساڈے عربی بھائی نے، چودھری عمران موہری، شانی خان، رانا وسیم منیر، مرزا خلیل، رانا ثاقب، رحمان قریشی، سلیمان وسیم، حامد مختار، یاسین سنیارا، علی اویس، امیت شرما اور حسن خان، اس دے نال ہی بلاول کبوتر اور بڑی لمبی لسٹ ہے، ملک ریاض کبوتر، بلاول کبوتر، بروکن ڈریم اور انصر عباس، چودھری اجاز گوندل اور چودھری اجاز گوندل، مرزا خلیل، وکی بابا۔ لو جی دوستو، کسی دوست کا نام رہ گیا ہوئے تو معذرت، بڑی لمبی لسٹ ہے سب دوستوں دی۔ مرزا خلیل صاحب آئی لو یو کہہ رہے جی، تو نوچوی صاحب سر بہت شکریہ، آئی لو یو ٹو جناب۔ اور یاسین تاج صاحب بھی سارے نال نے، چودھری مصطفیٰ صاحب نال نے، راجا گل سنگھی ہے انگلینڈ تو، بہت بہت شکریہ سب دوستوں کا، بڑا قیمتی ٹائم دیتا سب دوستوں نے۔ انشاءاللہ تعالی کل پھر ملاقات کریں گے، تو سب دے لائک کرن دا، انہیں بڑے دل میں ویکھ رہے ہیں، سارے بھیج رہے سانو، بہت بہت شکریہ سر سب دا، ٹیک کیئر جی، اللہ حافظ۔